हाँ जी, वाहिगुरु जी का खालसा, वाहिगुरु जी की फतेह। सारयां नूं पता ही है कि दिवाली नेड़े आ रही है, ते आपां पिछले साल भी वेले होण कारण अपने कोले टाइम खुला हुंदा है, ते आपां इस वारी फिर सारयां लई कुछ ना कुछ बैठन लई जल पानी दा प्रबंध कीता है। वीडियो वगैरह बन जांदी है, सारे मुड़ के वेखदे है, सारी दुनिया विच पहुँच जांदी है, सारयां बारे पता लग जांदा है, सारयां नाल जान पछाण बन जांदी है। सो बहाना ही हुंदा है, भावें कि इदा हुंदा भी हिंदुआं दा त्योहार दिवाली है, सिखां विच मना लैंदे आ बंदी छोड़ दा नां दे के, पर ईसाइयां विच क्रिसमस है ते मैरी क्रिसमस कहण विच कोई प्रॉब्लम नहीं। सिद्धी जी गल है, त्योहार अंग्रेजां दा, पंजाबी उहनूं मैरी क्रिसमस करके उहनूं सैलीब्रेट करदे आ, मनाउंदे आ। इदा दिवाली त्यौहार हिंदुआं दा है, पर बड़ा मशहूर त्यौहार है। बहाने नाल लोकी घर साफ सुथरे कर लेंदे है, सफाइयां घरां दीआं हो जांदीआं है, माड़ा मोटा रिश्तेदार आपस च इकट्ठे बैठ लेंदे है, मिल लेंदे है। सो सिर्फ एक बहाना ही है। सो इदा ही हुण आपां कोशिश करी दी है कि थोड़ा जिहा किसे बहाने नाल परमेश्वर द्वार वाले सारे थोड़ा बहुत मिल लैन कदे, जां कट्ठे बह लैन, जां माड़ा मोटा रोटी पानी खा लैन, जां चाह पी लैन। एक बहाना जिहा ही हुंदा, होर इहदा कोई मतलब नहीं। अगे पिछे तो सारे मिलदे ही रहिंदे है, आउंदे ही रहिंदे है, पर चलो इन्ने नाल थोड़ा जिहा रौनक मेला हो जांदा है, चंगा लगदा है, सारे परिवार आ जांदे है, एक दूजे नूं मिल लैंदे है। सो इन्ने नाल थोड़ी जी खुशी हुंदी है। खास करके मैनू वड्डियां दा ते नहीं पता, बच्चियां नू चंगा लगदा हुंदा। बच्चियां दी जिहड़ी मैमरी हुंदी है, जदों आपां छोटे सी, जदों न्याणे सी, वड्डियां नू नहीं पता पर बच्चियां नू लगदा हुंदा सी कि मामा केले लै के आया। बच्चियां नू चेता हुंदा सी कि अज फलाना आ लै के आया है, असीं आ सैलीब्रेट कीता है। असीं बच्चियां नू पता हुंदा, वड्डियां लई कोई खास गल नहीं हुंदी, वड्डे ते वड्डे बन चुके हुंदे है, पर छोटे उहनूं इंजॉय करदे है। सो मैं इह तां थोड़ा जिहा करदा हुंना वी बच्चे जिहड़े ने ना, उह थोड़ा जिहा सैलीब्रेट जिहा कर लैंदे है, भज लैंदे है, खा लैंदे है, खुश हो लैंदे है। न्याणिआं लई है, बच्चिआं लई है। सो तुहाडे बच्चे आपणे बच्चे है, सारे अपना परिवार है, अपना टब्बर है। हौली हौली बच्चे हत्थां दे विच वड्डे हुंदे है, ते जदों उहनां दी मैमरी बनेगी, वड्डे होणगे, जदों कदे कनेडा पढ़न जाणगे, किसे दा बच्चा जॉब नौकरी लगेगा, किसे दा बच्चा हौली हौली व्याहिया जाएगा, फिर इन्नी मैमरी जदों बणदी उहदे विच, फिर इह वी मैमरी रहिंदी है वी असीं इदां उत्थे जांदे हुंदे सी, असीं साल बाद खेडदे हुंदे सी। न्याणे जिहड़े है उहनां नूं इह गल्लां, निक्कियां निक्कियां गल्लां जिहड़ियां ने याद रहि जांदियां ने। जदों बंदा सियाणा हो जांदा, वड्डा हो जांदा, फिर साडे अंदर जैलसी, साड़े, ईरखा, कई कुछ हो जांदा। हुण इत्थे जिहड़े न्याणे ने, तुसीं मन जिहनां नूं खुले छड्डो, इहनां नूं किसे नाल कोई मतलब नहीं। आ हुण मैं बोल रिहा, इहदा मूंह परां नूं है, आराम नाल आपदी गेम खेड रिहा। नहीं नहीं, इह तां मैं दस रिहा, मतलब इहनूं कोई मतलब नहीं वी कोई इत्थे वड्डा बैठा है, कोई छोटा बैठा है। इन्हां नूं खुले छड्ड दिओ, ऐ नचदे फिरनगे। ते जिहड़े वड्डे ने, वड्डियां ने कांटे भी वेखणे ने, इहदे कन्नां च की पाया है, इहदे कपड़े किद्दां दे पाए है, इहदे चुन्नी किद्दां दी लई सी, उहदी जुत्ती किहो जी सी, हरेक चीज़ जिहड़ी है नोट करनी है। हर चीज़ वड्डे जे वड्डे बीबियां खास करके नोट करदियां, बंदियां नूं साडे वालियां नूं। ते मैनूं आ पुछदा, कहिंदा जीन पा के आईए कि पजामा, मैं कहा भावें प्लाजो पा आई, सानूं की लगे, तू जो मर्जी पाया।
ਤੂੰ ਆਉਣਾ ਹੈ ਤੇ ਆ ਜਾਓ ਬਸ, ਸਾਨੂੰ ਜੋ ਮਰਜ਼ੀ ਪਾਈ ਫਿਰੋ। ਤੇ ਪਰ ਜਿਹੜੇ ਵੱਡੇ ਹੈ ਬੰਦੇ ਅਜੇ ਘੱਟ ਨੋਟ ਕਰਦੇ ਆ, ਬੀਬੀਆਂ 'ਚ ਇਹ ਚੀਜ਼ ਬਹੁਤ ਬਰੀਕੀ ਨਾਲ ਵੇਖਦੀਆਂ ਵੀ ਕੀ ਪਾਇਆ ਹੈ, ਕਿੱਦਾਂ ਹੋਇਆ, ਕਿਵੇਂ ਹੋਇਆ, ਇਹ ਹੁੰਦਾ। ਅਤੇ ਨਿਆਣੇ ਜਿਹੜੇ ਹੁੰਦੇ ਉਹ ਮਸਤ ਹੁੰਦੇ, ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ, ਉਹ ਖੁਸ਼ ਹੁੰਦੇ ਆ ਬਸ। ਨਿਆਣੇ ਹੱਸਦੇ ਆ, ਖੇਡਦੇ ਆ, ਛਾਲਾਂ ਮਾਰਦੇ ਆ। ਸੋ ਇਹ ਜਿਹੜਾ ਪ੍ਰੋਗਰਾਮ ਹੁੰਦਾ ਨਾ, ਇਹ ਨਿਆਣਿਆਂ ਕਰਕੇ ਹੁੰਦਾ, ਬੱਚਿਆਂ ਕਰਕੇ ਹੁੰਦਾ। ਸੋ ਜਦੋਂ ਸਾਰਾ ਭਾਰਤ ਮਨਾਉਂਦਾ, ਸਾਰੀ ਦੁਨੀਆ ਮਨਾਉਂਦੀ ਹੈ ਤਿਉਹਾਰ, ਅਤੇ ਆਪਾਂ ਬਹਾਨੇ ਨਾਲ ਇੱਦਾਂ ਇਕੱਠੇ ਹੋ ਲਈਦਾ, ਮਨਾ ਲਈਦਾ। ਕਈਆਂ ਦੀ ਜ਼ਿੰਦਗੀ 'ਚ ਦੁੱਖ ਸੁੱਖ ਆਉਂਦਾ, ਕਈ ਘਰਾਂ 'ਚ ਮਨਾਈ ਨਹੀਂ ਜਾਂਦੀ ਵੀ ਅੱਜ ਕੀ ਆ ਮੌਤ ਹੋ ਗਈ ਸੀ। ਕੱਲ੍ਹ ਆ ਕੁਲਵੰਤ ਸਿੰਘ ਹੋਣਾ ਦੇ ਸੱਸ ਚੜ੍ਹਾਈ ਕੀਤੇ ਪਿਛਲੇ ਹਫ਼ਤੇ, ਅਤੇ ਉਹ ਘਰ 'ਚ ਸੋਗ ਹੁੰਦਾ ਵੀ ਅੱਜ ਕੀ ਅਸੀਂ ਘਰ ਨਹੀਂ ਮਨਾ ਸਕਦੇ। ਸਾਡੇ ਮੇਰੇ ਪਰਿਵਾਰ ਵਿੱਚ ਮੇਰੇ ਸਾਡੇ ਮਾਸੜ ਸੀ, ਚੜ੍ਹਾਈ ਕਰ ਗਏ ਸੀ ਕਰੋਨਾ 'ਚ, ਉਹਨਾਂ ਕਹਿਣਾ ਅਸੀਂ ਨਹੀਂ ਮਨਾਉਣੀ। ਜਸਵਿੰਦਰ ਸਿੰਘ ਹੋਣਾ ਦੀ ਮਦਰ ਚੜ੍ਹਾਈ ਕਰ ਗਏ ਹੈ, ਜਸਵੀਰ ਸਿੰਘ ਦੀ ਸੱਸ ਮਾਤਾ, ਅਤੇ ਉਹ ਕਹਿੰਦੇ ਜੀ ਅਸੀਂ ਘਰਾਂ 'ਚ ਨਹੀਂ ਮਨਾਉਣੀ। ਇੱਦਾਂ ਹੁੰਦਾ ਹੈ ਪਰਿਵਾਰਾਂ 'ਚ ਵੀ ਅੱਜ ਕੀ ਦੀਵਾਲੀ ਦੀ ਰਹਿਣ ਦਿਓ ਵੀ ਖੁਸ਼ੀ। ਪਰ ਚਲੋ ਇੱਥੇ ਆਪਾਂ ਜਦੋਂ ਇਕੱਠੇ ਬੈਠਦੇ ਹਾਂ ਫਿਰ ਆਪਾਂ ਮਨ ਬਹਾਨੇ ਨਾਲ ਮਾੜਾ ਮੋਟਾ ਚਲੋ। ਨਾਲ ਇੱਕ ਗੱਲ ਮੈਂ ਉਦਣ ਦੀਵਾਨ 'ਚ ਬੋਲੀ ਹੈ, ਕੱਲ੍ਹ ਕਲਿੱਪ ਪਿਆ ਸੀ ਨੈੱਟ ਉੱਤੇ, ਕੱਲ੍ਹ ਹੀ ਪਿਆ ਨੈੱਟ 'ਤੇ ਕਲਿੱਪ, ਉਹ ਸੁਣਨ ਵਾਲਾ ਹੈ ਜੇ ਨਹੀਂ ਸੁਣਿਆ ਤਾਂ ਸੁਣਿਓ ਵੀ। ਵੀ ਇੱਕ ਗੱਲ ਪੱਕੀ ਹੈ, ਖੁਸ਼ੀਆਂ ਮੁੜ ਹੀ ਆਉਂਦੀਆਂ, ਰੌਣਕਾਂ ਫਿਰ ਮੁੜ ਆਉਂਦੀਆਂ, ਹਾਸੇ ਫਿਰ ਮੁੜ ਆਉਂਦੇ ਹੈ। ਕਿੰਨਾ ਕੁ ਚਿਰ ਤੁਸੀਂ ਉਸ ਚੀਜ਼ ਨੂੰ ਨਾਲ ਲਈ ਫਿਰੋਂਗੇ? ਆਪਾਂ ਸਾਰਿਆਂ ਨੂੰ ਲੱਗਦਾ ਵੀ ਅਸੀਂ ਜੇ ਦੁਨੀਆ 'ਚੋਂ ਜਾਵਾਂਗੇ ਲੋਕ ਤਾਂ ਸਾਡੇ ਬਿਨਾਂ ਤਾਂ ਮਰ ਜਾਣਗੇ। ਸਾਲ ਅਗਲਾ ਵੇਖ ਲੈਂਦਾ, 2 ਸਾਲ ਵੇਖ ਲੈਂਦਾ, ਮੁੜ ਕੇ ਫਿਰ ਹੱਸਣਾ ਹੀ ਹੁੰਦਾ। ਸੋ ਇਸ ਕਰਕੇ ਜ਼ਿੰਦਗੀ ਜਿਹੜੀ ਹੈ ਇਹਨੂੰ ਜਿੰਨਾ ਖੁਸ਼ ਹੋ ਕੇ ਜੀ ਸਕਦੇ ਹਾਂ ਜੀਵੀਏ, ਅਤੇ ਚੜ੍ਹਦੀ ਕਲਾ 'ਚ ਰਹੀਏ, ਕਾਇਮ ਕਾਇਮ ਰਹੀਏ। ਪਰਮੇਸ਼ੁਰ ਦੁਆਰ ਵਾਲੇ ਆਪਸ 'ਚ ਪਿਆਰ ਰੱਖਿਆ ਕਰੋ, ਇੱਕ ਦੂਜੇ ਤੋਂ ਵੱਲ ਵੇਖ ਕੇ ਖੁਸ਼ ਹੋਇਆ ਕਰੋ। ਜੇ ਕੋਈ ਚੀਜ਼ ਚੰਗੀ ਲਿਆਉਂਦਾ ਉਹਦੇ ਲਈ ਸੈਲੀਬ੍ਰੇਟ ਕਰੋ, ਸਗੋਂ ਹੋਰ ਵੀ ਖੁਸ਼ ਹੋਵੋ। ਇੱਕ ਦੂਜੇ ਨੂੰ ਭਰਾਵਾਂ ਤੋਂ ਵੱਧ ਕੇ ਵਧਾਈ ਦਿਆ ਕਰੋ, ਭੈਣਾਂ ਤੋਂ ਵੱਧ ਕੇ ਖੁਸ਼ੀ ਦਾ ਇਜ਼ਹਾਰ ਕਰਿਆ ਕਰੋ। ਕੋਈ ਮਾੜੀ ਗੱਲ ਨਹੀਂ ਹੁੰਦੀ, ਖੁਸ਼ੀ ਦੇ ਨਾਲ ਖੁਸ਼ੀਆਂ ਵੱਧਦੀਆਂ ਹੁੰਦੀਆਂ। ਜੋ ਤੁਸੀਂ ਕਿਸੇ ਨੂੰ ਕਹਿੰਦੇ ਹਾਂ ਵੀ ਭਾਈ ਤੈਨੂੰ ਵਧਾਈ ਹੋਵੇ, ਅਗਲਾ ਫਿਰ ਤੁਹਾਨੂੰ ਵੀ ਮੋੜ ਕੇ ਕਹਿੰਦਾ ਵੀ ਤੁਸੀਂ ਵੀ ਵਧੋ, ਤੁਹਾਨੂੰ ਵੀ ਵਧਾਈ ਹੋਵੇ। ਇਹ ਭਾਵਨਾ ਅੰਦਰ ਸਾਡੇ ਹੋਣੀ ਚਾਹੀਦੀ ਹੈ, ਖਾਸ ਕਰਕੇ ਆਪਣੇ 'ਤੇ ਜ਼ਰੂਰ। ਆਪਣੇ ਦਿਮਾਗ ਚੱਲਦੇ ਹੈ, ਦੀਵਾਨ ਸੁਣਦੇ ਹੈ, ਜੇ ਮਾੜੇ ਮੋਟੇ ਸੁਣਦੇ ਹੈ ਤਾਂ, ਜੇ ਸਾਰੇ ਮਾੜਾ ਮੋਟਾ ਸੁਣਦੇ ਰਹਿੰਦੇ ਦੀਵਾਨ, ਫਿਰ ਪਤਾ ਲੱਗਣਾ ਚਾਹੀਦਾ ਕਿ ਆਪਾਂ ਕਾਇਮ ਰਹਿਣਾ ਕਿੱਦਾਂ, ਖੁਸ਼ ਕਿੱਦਾਂ ਰਹਿਣਾ, ਹੱਸਦੇ ਖੇਡਦੇ ਕਿੱਦਾਂ ਰਹਿਣਾ। ਸੋ ਜ਼ਿੰਦਗੀ ਇੱਦਾਂ ਹੀ ਚੱਲਦੀ ਰਹਿੰਦੀ ਹੈ, ਸਾਲ ਦੇ ਸਾਲ ਬੀਤਦੇ ਜਾ ਰਹੇ ਹੈ। ਪਿਛਲੇ ਸਾਲ ਨਾਲੋਂ ਐਤਕੀ ਕਈਆਂ ਦੀਆਂ ਦਾੜੀਆਂ ਚਿੱਟੀਆਂ ਵੱਧ ਗਈਆਂ, ਇਸ ਸਾਲ ਨਾਲੋਂ ਅਗਲੇ ਸਾਲ ਹੋਰ ਚਿੱਟੀਆਂ ਹੋ ਜਾਣਗੀਆਂ। ਹੌਲੀ ਹੌਲੀ ਬੁਢੇਪੇ ਦੇ ਨੇੜੇ ਜਾ ਰਹੇ ਹੈ, ਉਮਰ ਵੱਧਦੀ ਜਾਂਦੀ ਹੈ, ਸਾਲ ਲੰਘਦਾ। ਅੱਜ ਕੱਲ੍ਹ ਤਾਂ ਸਾਲ ਲੰਘੇ ਦਾ ਪਤਾ ਹੀ ਨਹੀਂ ਲੱਗਦਾ, ਪੁਰਾਣੇ ਵੇਲਿਆਂ 'ਚ ਹੁੰਦਾ ਸੀ, ਅੱਜ ਕੱਲ੍ਹ ਕਦੋਂ ਦਿਨ ਲੰਘ ਜਾਂਦਾ, ਕਦੋਂ ਮਹੀਨਾ ਲੰਘ ਜਾਂਦਾ, ਕਦੋਂ ਸਾਲ ਲੰਘ ਜਾਂਦਾ, ਪਤਾ ਹੀ ਨਹੀਂ ਲੱਗਦਾ। ਜ਼ਿੰਦਗੀ ਦੀ ਰਫ਼ਤਾਰ ਹੈ ਜਿਹੜੀ ਬਹੁਤ ਤੇਜ਼ ਹੋਈ ਵੀ ਹੈ, ਤਾਂ ਕਰਕੇ ਜਿੰਨਾ ਟਾਈਮ ਹੈ ਸਾਡੇ ਕੋਲ, ਖੁਸ਼ੀ ਨਾਲ ਟਾਈਮ ਆਪਣਾ ਪਾਸ ਕਰੀਏ, ਆਪਸ ਵਿੱਚ ਪਿਆਰ ਰੱਖੀਏ। ਕੁਛ ਨਹੀਂ ਲੈ ਜਾਣਾ ਕੋਈ ਸਾੜਾ, ਕੋਈ ਜੈਲਸੀ, ਕੋਈ ਈਰਖਾ ਨਹੀਂ। ਜਿੰਨੇ ਕੁ ਜੋਗਾ ਕੋਈ ਹੁੰਦਾ ਹੈ ਉਹਨਾਂ ਕੰਮ ਕਰਦਾ। ਇੱਥੇ ਹੁਣ ਸਾਰੇ ਇਕੱਠੇ ਹੀ ਬੈਠੇ ਹੈ, ਇੱਕ ਬੰਦਾ ਮਾਲੀ ਹੈ ਉਹ ਵੀ ਆਪਣਾ ਕੰਮ ਕਰਦਾ, ਇੱਕ ਬੰਦਾ ਮੇਰੇ ਨਾਲ ਕਮਰੇ ਵਿੱਚ ਰਹਿੰਦਾ ਉਹ ਵੀ ਉੱਥੇ ਹੀ ਕੰਮ ਕਰਦਾ। ਪਰ ਇਹੋ ਜਿਹੇ ਜਦੋਂ ਆਪਣਾ ਪ੍ਰੋਗਰਾਮ ਹੈ ਉਹਦੇ 'ਚ ਸਾਰੇ ਆਪਾਂ ਇਕੱਠੇ ਹਾਂ, ਸਾਰੇ ਭੈਣ ਭਰਾ ਹਾਂ, ਸਾਰੇ ਇੱਕੋ ਜਿਹਾ ਹੀ ਆ। ਇੱਕੋ ਜਿਹਾ ਜਲ ਪਾਣੀ ਛਕ ਲੈਣਾ ਹੁੰਦਾ, ਇੱਕੋ ਜਿਹਾ ਬਹਿ ਲੈਣਾ ਹੁੰਦਾ, ਇੱਕੋ ਜਿਹਾ ਖੜ ਲੈਣਾ ਹੁੰਦਾ, ਸਾਰੇ ਇੱਕੋ ਜਿਹੇ ਹੈ। ਸੋ ਸਾਰਿਆਂ ਨੂੰ, ਜੀਆਂ ਨੂੰ ਵੀ, ਅਤੇ ਮੁਬਾਰਕਾਂ ਤੁਹਾਡੇ ਅੰਦਰ ਹੋਣ, ਖੁਸ਼ੀਆਂ ਹੋਣ, ਅੰਦਰੋਂ ਚੜ੍ਹਦੀ ਕਲਾ 'ਚ ਹੋਵੋ, ਕਾਇਮ ਰਹੋ ਹਮੇਸ਼ਾ। ਕੋਈ ਵੀ ਹਿੰਦੂ ਭਰਾ ਮਿਲਦਾ ਉਹਨੂੰ ਹੈਪੀ ਦੀਵਾਲੀ ਕਹੋ ਕਿ ਤੈਨੂੰ ਦੀਵਾਲੀ ਦੀਆਂ ਮੁਬਾਰਕਾਂ ਭਾਈ, ਤੁਹਾਡਾ ਤਿਉਹਾਰ ਹੈ। ਸਾਡੇ ਕਈ ਜਾਂਦੇ, ਬੰਦੀ ਛੋੜ ਵੀ ਹੈ ਨਹੀਂ ਇਸ ਦਿਨ, ਨਹੀਂ ਬੰਦੀ ਛੋੜ ਤੇ ਉਹ ਦਿਨ ਹੋਰ ਸਨ, ਪਰ ਚਲੋ ਇਹਨਾਂ ਨੇ ਬਣਾ ਲਿਆ, ਜੋੜ ਲਿਆ। ਪਰ ਕੋਈ ਨਹੀਂ, ਜਿਵੇਂ ਵੀ ਹੈਗਾ ਚੱਲ ਰਿਹਾ, ਹੁਣ ਸਮਾਜ ਵਿੱਚ ਇੱਕ ਰੀਤ ਚੱਲ ਰਹੀ ਹੈ, ਆਲੇ ਦੁਆਲੇ ਸਮਾਜ 'ਚ ਜਿਹੜਾ ਤਿਉਹਾਰ, ਜਿਹੜਾ ਦਿਨ ਮਨਾਇਆ ਜਾਂਦਾ ਹੈ। ਜੇ ਅਮਰੀਕਾ ਹੁੰਦੇ ਉੱਥੇ ਮੈਰੀ ਕ੍ਰਿਸਮਸ ਕਹਿੰਦੇ, ਕ੍ਰਿਸਮਸ ਮਨਾਇਆ ਜਾਂਦਾ, ਭਾਰਤ 'ਚ ਤਾਂ ਦੀਵਾਲੀ ਹੈ। ਸੋ ਦੀਵੇ ਦੂਵੇ ਤੇਲ ਤੂਲ ਫੂਕਣ ਨਾਲੋਂ ਬਚਾ ਰੱਖਣਾ ਚਾਹੀਦਾ, ਪਟਾਕੇ ਵਗੈਰਾ ਤੋਂ ਵੀ ਧਿਆਨ ਰੱਖਣਾ ਚਾਹੀਦਾ ਵੀ ਜ਼ਿਆਦਾ
ना ही कुछ होवे बच्चियां नूं बचा के रखना चाहिए। सो बाकी सारा आपां नूं पता ही है, ज्ञानी तो इत्थे सारे ने, जिन्हों मर्जी पूछ लो सारे ज्ञानी तुरे फिरदे ने, अपने आले तो ज़्यादा वड्डे ने, 15-20 साल दे सुन रहे दवान सारिया गल्लां दा पता ही है। वेख के ही हासा आ जाता इन्हां दे मूंह वल, वे इन्हां नूं उपदेश बंदा की दे बगानिया वाल वेख के, उत्थे जदों आपां दवान लाई दा उत्थे जिन्ना मर्जी बोली जाओ, तो अपने आलिया के मूँह वेख के ही हासा आ जाता भी इन्हू हूँ पता ही है भी की इन्हू दसे बंदा। ता करके सारिआं दा धन्नवाद सब नू, जी आया नू कानू अपने इत्थे ही रहिंदे आ सारे, मतलब बस ठीक ही है सारा कुछ, कायम रहो ते खुश रहो। वाहिगुरु जी का खालसा वाहिगुरु जी की फतह। सिखिए प्यार ओ जज जच जिंदगी ज्ञान दा, सिखिए प्यार ओ जज जिंदगी ज्ञान दा, सिखिए प्यार ओ जज जिंदगी ज्ञान दा, जज जिंदगी सिखिए प्यार ओ जज जिंदगी जीण दा, जिंदगी जीण दा, लोका विच बंडो अज हासियां दी लोड़ है, लोका विच बंडो अज हासियां दी लोड़, लोका विच बंडो विच वंडो अज हासियां दी गज के, विच वंडो हासियां दी लोकां विच वंडो अज हासियां दी लोड़ है, लोकां विच वंडो अज हासियां दी लोड़ है, लोका विच वंडो अज हासियां दी लोड़ है, लोका विच वंडो अज हासियां दी लोड़ है, विच वंडो अज हासियां रब कोलो डरे नू, रब कोलो डरे नू दलासियां दी लोड़ है, रब कोलो डरे नू दलासियां दी लोड़ है, रब कोलो डरे नू Lord, Lord, Lord.
ਰੱਬ ਕੋਲੋਂ ਡਰੇ ਨੂੰ ਦਿਲਾਸਿਆਂ ਦੀ ਲੋੜ ਹੈ ਰੱਬ ਕੋਲੋਂ ਡਰੇ ਨੂੰ ਦਿਲਾਸਿਆਂ ਦੀ ਲੋੜ ਹੈ ਰੱਬ ਕੋਲੋਂ ਡਰੇ ਰੱਬ ਕੋਲੋਂ ਡਰੇ ਨੂੰ ਹੈ ਰੱਬ ਕੋਲੋਂ ਡਰੇ ਮੇਰੀ ਮਨੋ ਬੰਦੇ ਨੂੰ ਪੁਜਾਰੀ ਕੋਲੋਂ ਦੂਰ ਰੱਖੋ ਮੇਰੀ ਮਨੋ ਬੰਦੇ ਨੂੰ ਪੁਜਾਰੀ ਕੋਲੋਂ ਦੂਰ ਰੱਖੋ ਮੇਰੀ ਮਨੋ ਬੰਦੇ ਪੁਜਾਰੀ ਕੋਲੋਂ ਦੂਰ ਰੱਖੋ ਮੇਰੀ ਮਨੋ ਮੇਰੀ ਮਨੋ ਬੰਦੇ ਨੂੰ ਦੂਰ ਰੱਖੋ ਲੋਕਾਂ ਵਿੱਚ ਵੰਡੋ ਅੱਜ ਹਾਸਿਆਂ ਦੀ ਲੋੜ ਹੈ ਰੱਬ ਕੋਲੋਂ ਡਰਿਆਂ ਨੂੰ ਦਿਲਾਸਿਆਂ ਦੀ ਲੋੜ ਹੈ ਰੱਬ ਕੋਲੋਂ ਡਰਿਆਂ ਨੂੰ ਰੱਬ ਕੋਲੋਂ ਡਰਿਆਂ ਨੂੰ ਹਾਸਿਆਂ ਦੀ ਲੋੜ ਹੈ ਕੋਲੋਂ ਡਰਿਆਂ ਨੂੰ ਦਿਲਾਸਿਆਂ ਦੀ ਲੋੜ ਹੈ ਰੱਬ ਕੋਲੋਂ ਡਰਿਆਂ ਨੂੰ ਲੋਕਾਂ ਵਿੱਚ ਵੰਡੋ ਅੱਜ ਹਾਸਿਆਂ ਦੀ ਲੋੜ ਹੈ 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 ਵਿੱਚ ਵੰਡੋ ਅੱਜ ਹਾਸਿਆਂ ਦੀ ਲੋੜ ਹੈ ਲੋਕਾਂ ਵਿੱਚ ਵੰਡੋ ਓ ਹਾਸਿਆਂ ਦੀ ਰੱਬ ਕੋਲੋਂ ਡਰੇ ਨੂੰ ਰੱਬ ਕੋਲੋਂ ਡਰੇ ਨੂੰ ਦਿਲਾਸਿਆਂ ਦੀ ਲੋੜ ਹੈ ਰੱਬ ਕੋਲੋਂ ਡਰੇ ਨੂੰ ਦਿਲਾਸਿਆਂ ਦੀ ਲੋੜ ਹੈ ਰੱਬ ਕੋਲੋਂ ਡਰੇ ਲੋਕਾਂ ਵਿੱਚ ਵੰਡੋ ਅੱਜ ਹਾਸਿਆਂ ਦੀ ਲੋੜ ਹੈ ਲੋਕਾਂ ਵਿੱਚ ਵੰਡੋ ਅੱਜ ਹਾਸਿਆਂ ਦੀ ਲੋੜ ਹੈ ਲੋਕਾਂ ਵਿੱਚ ਵੰਡੋ ਅੱਜ ਹਾਸਿਆਂ ਦੀ ਲੋੜ ਹੈ ਲੋਕ
ਲੋਕਾਂ ਵਿੱਚ ਵੰਡੋ ਅੱਜ ਹਾਸਿਆਂ ਦੀ ਲੋੜ ਹੈ ਲੋਕਾਂ ਵਿੱਚ ਵੰਡੋ ਅੱਜ ਹਾਸਿਆਂ ਦੀ ਵਿੱਚ ਵੰਡੋ ਅੱਜ ਹਾਸਿਆਂ ਦੀ ਸੱਜ ਕੇ ਵਿੱਚ ਵੰਡੋ ਹਾਸਿਆਂ ਦੀ ਲੋੜ ਹੈ ਲੋਕਾਂ ਵਿੱਚ ਵੰਡੋ ਅੱਜ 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 ਹਾਸਿਆਂ ਦੀ ਲੋੜ ਹੈ ਵਿੱਚ ਵੰਡੋ ਅੱਜ ਰੱਬ ਕੋਲੋਂ ਡਰੇ ਨੂੰ ਰੱਬ ਕੋਲੋਂ ਡਰੇ ਨੂੰ ਦਲਾਸਿਆਂ ਦੀ ਲੋੜ ਹੈ ਰੱਬ ਕੋਲੋਂ ਡਰੇ ਦਲਾਸਿਆਂ ਦੀ ਲੋੜ ਹੈ ਰੱਬ ਕੋਲੋਂ ਡਰੇ ਨੂੰ ਦਿਲਾਸਿਆਂ ਦੀ ਲੋੜ ਹੈ ਰੱਬ ਕੋਲੋਂ ਡਰੇ ਨੂੰ ਦਿਲਾਸਿਆਂ ਦੀ ਲੋੜ ਹੈ ਰੱਬ ਕੋਲੋਂ ਡਰੇ ਦਿਲਾਸਿਆਂ ਦੀ ਲੋੜ ਹੈ ਰੱਬ ਕੋਲੋਂ ਡਰੇ ਨੂੰ ਦਿਲਾਸਿਆਂ ਦੀ ਲੋੜ ਹੈ ਰੱਬ ਕੋਲੋਂ ਡਰੇ ਨੂੰ ਦਿਲਾਸਿਆਂ ਦੀ ਲੋੜ ਹੈ ਰੱਬ ਕੋਲੋਂ ਡਰੇ ਕੋਲੋਂ ਡਰੇ ਦਿਲਾਸਿਆਂ ਦੀ ਲੋੜ ਹੈ ਲੋਕਾਂ ਵਿੱਚ ਵੰਡੋ ਅੱਜ ਹਾਸਿਆਂ ਦੀ ਲੋੜ ਹੈ